एक नाल भाजी होने भाजी शुभ नाम मेरा मनु कौशल पंडा जी केड़ी जगह तो भाजी मेरा पिंड कायमपुरा जी ठीक है बड़ा रोड ठीक है मैं 7-8 साल हो गए भाजी उन्हों को लेके आना अच्छा इतनी दूरों भी तुसी स्पेशल इत्थे आने इत्थे आना जी ਠੀਕ ਵਾਲੀ ਤੋਂ 2-3 ਦਿਨ ਪਹਿਲਾਂ ਹੀ ਲੈ ਕੇ ਜਾਂਦਾ ਹੁੰਦਾ ਇਹਨਾਂ ਕੋਲ ਠੀਕ ਹੈ ਭਾਜੀ ਤੇ ਰੇਟ ਵਗੈਰਾ ਕਿੱਦਾਂ ਦੇ ਆ ਰੇਟ ਵਧੀਆ ਅੱਜ ਮੈਂ ਸਵੇਰੇ ਗਿਆ ਸੀ ਜਲੰਧਰ ਠੀਕ ਹੈ ਮੇਰੇ ਸਿਸਟਰ ਉੱਥੇ ਰਹਿੰਦੇ ਮੈਂ ਆਪਣੇ ਭਾਂਜਣ ਦਾ ਚੱਲ ਪਟਾਕੇ ਉੱਥੋਂ ਵੀ ਦੇਖਦੇ ਆ ਲੇਕਿਨ ਉੱਥੇ ਦੇ ਇੱਥੇ ਰੇਟ 'ਚ ਫਰਕ ਆ ਉੱਥੇ ਮਹਿੰਗੇ ਇੱਥੇ ਸਸਤੇ ਆ ਜਲੰਧਰ ਨਾਲੋਂ ਹੁਸ਼ਿਆਰਪੁਰ ਸਸਤੇ ਪੈ ਰਹੇ ਆ ਹਾਂਜੀ ਠੀਕ ਹੈ ਪਤਾ ਕਰ ਲਿਓ ਤੁਸੀਂ ਵੀ ਜਾ ਕੇ ਠੀਕ ਹੈ ਹਾਂਜੀ ਥੈਂਕ ਯੂ ਭਾਜੀ ਓਕੇ ਤੇ ਆ ਭਾਜੀ ਹੋਰੀ ਸਮਾਨ ਕਢਾ ਰਹੇ ਨੇ ਨਮਸਕਾਰ ਭਾਜੀ ਸ਼ੁਭ ਨਾਮ ਭਾਜੀ ਮਾਨਕ ਕਪੂਰ शॉप विजिट की बड़ा मजा आया ठीक है जी मैनू एक चीज समझाओ कि पटाकिया 10 गुना या 20 गुना रेट क्यों ज्यादा हुंदा है देखो जी न्यू डे ते न्यू ब्लॉग सब तो पहला सारे नूं दिवाली दीआं बहुत बहुत मुबारकां ठीक है जी जिदा कि दिवाली दे त्यौहार दे उत्ते असीं पटाके चलाउंदे आ ते असीं होलसेल दी दुकान हुशियारपुर दे विच पहुंच चुके आ ते कुछ रिव्यू ले जाणगे कस्टमरां तों ते रेट वगैरह फुल तुहानूं डिटेल इस ब्लॉग च अपने वल्लों दिखाउण दी कोशिश करदे आ ते जिहड़े ओनर आ भाजी उहनां नाल वी गल्लबात करांगे ते पहला तुहानूं हर एक चीज दिखा दिंदे नमस्कार भाजी नमस्ते शुभ नाम भाजी वरुण कुमार तारीफ मैं काफी सुन चुका है तुहाडे कस्टमर तो ठीक है ते पहला एक प्रोपर एड्रेस दसो ते किन्ने साल हो गए आपां नूं इत्थे शॉप करदे हो फादर साहब नूं दादे करदे नूं 50 साल हो गए ठीक है जी ते हुण सरकार दी गाइडलाइनस आ कि शहरों बाहर हाई कोर्ट दी गाइडलाइनस शहरों बाहर लाने ते इत्थे सानूं 9-10 साल हो गए ठीक है चनी देवता दे मंदर को पहाड़ी कट रहे जिदा पहला दिवाली ते सेल हुंदी सी आही दिनां च हुंदी आ ओदा ही हो रही है कि थोड़ी जी घट है ज्यादा ही हो रही है अच्छा ज्यादा हो रही है इस बार क्योंकि रोटी चलान जरूर ठीक है जी थैंक यू भाई ठीक है भाजी इस तरह होती है छोटी चक्री आ गई बड़ी चक्री आ गई ठीक है 150 रुपया 200 रुपया ठीक है भाजी ते उस तो अगली आइटम भाजी इतने ही आगे आगे रेट भी बढ़ जाओ आदी भाजी इसको बाहर ही पहले अनार आ जाने हैं अनार ते ये स्टार्टिंग तो रेट है भाजी कितना आया है ये है का बड़ा अनार आ एक छोटा अनार तो हम दिखा देने हैं ठीक है 150 रुपया 200 रुपया ठीक है
चक्री आजे हाइड्रो बंब आजगा अनार बंब आजू बड़ा छोटा दोनों बंब आजू सारा कोक का फ्लेवर सारा कोक दे फ्लेवर लगे हुए जी कोक ये बुलेट बंब आजूगे इस तो आए आतिशबाजी आ देखो इहदा रेट दसो जी आ देखो भाई हजार पीस वाली 2000 पीस वाली 600 पीस वाली अलग अलग हजार वाली लगूगा तुहानू 500 रुपया पटाके चलूगे कठे ठीक है सिंगल छोटा सब तो वधिया दिखाओ मैनूं डब्बा सैवन छोट नाल दा भाजी नाल हां हां भाजी आ चीज आनी काफी देर पहला बंद भी हो गई सी भाजी नहीं ये साडे को हर वक्त मिल जूगी ਠੀਕ ਹੈ ਇੱਕ ਇੱਕੋ ਵਾਰੀ ਚ ਸੱਤ ਚੱਲਦੇ ਇੱਕ ਹਾਂ ਇਹਦੇ ਵਿੱਚ ਹੋਊਗੇ 15 ਪੀਸ ਹੋਣਗੇ ਇੱਕ ਵਾਰੀ ਸੱਤ ਪੀਸ ਚੱਲੂਗੇ ਤੇ ਕੋਕ ਬ੍ਰਾਂਡ ਹੈ ਰੇਟ ਹੋਣਾ ਅੰਦਾਜ਼ਾ 50% ਲੈਸ ਦਾ 50% ਹਾਂਜੀ ਜੋ ਵੀ ਹੋਊਗਾ ਤੇ 50% ਲੱਗੇ ਤੇ ਇਦਾਂ ਹੀ ਭਾਜੀ ਅੱਗੇ ਅੱਗੇ ਜਾਂਦੇ ਹੋਏ ਉਹ ਵੀ ਉਹਦਾ ਬਾਰੇ ਵੀ ਦੱਸ ਇਹਨਾਂ ਬਾਰੇ ਭਾਜੀ ਛੋਟ ਆ ਗਏ ਇਹ ਦੇਖੋ ਇਹ 25 ਛੋਟ ਆ ਗਿਆ ਜੀ ਠੀਕ ਹੈ ਭਾਜੀ 120 ਛੋਟ ਅੱਗੇ 60 ਛੋਟ ਆ ਗਿਆ ਤੁਹਾਡੇ ਕੋਲ ਤੇ ਭਾਜੀ ਇੱਕ ਵਾਰੀ ਅੰਦਾਜ਼ਾ ਰੇਟ ਵੀ ਦੱਸ ਦਿਓ 25 ਛੋਟ ਇਹ 500 ਰੁਪਏ ਛੋਟ ਪਊਗਾ ਜੀ 20 रुपए 30 रुपए 2 वैरायटी होगी हुशियारपुर निकलते सारे पार्टियां मेन होलसेल की दुकान है ਤੇ ਭਾਜੀ ਹਾਂ ਹਲੋ ਇਹ ਹੋਏ ਬਿਜਲੀ ਬੰਬ ਜੀ ਬਿਜਲੀ ਬੰਬ ਬੱਚਿਆਂ ਦਾ ਜੀ ਇਹਦਾ ਭਾਜੀ ਕੀ ਰੇਟ ਹੋ ਗਿਆ ਆ ਇਹ 25 ਰੁਪਏ ਇਹ ਵੀ ਸਸਤਾ ਵੀ ਮਿਲ ਜੂਗਾ ਇੱਕ ਉਹ 20 ਰੁਪਏ ਠੀਕ ਹੈ ਤੇ ਨਾਲ ਨਾਲ ਭਾਜੀ ਹੋਰ ਵੀ ਦਿਖਾ ਦੋ ਕੁਝ ਬੰਬ ਜਿਹੜੇ ਛੋਟੀਆਂ ਆਈਟਮ ਆ ਗਈਆਂ ਹਲੋ ਇਹ ਹੋ ਗਏ ਹਾਈਡਰੋ ਬੰਬ ਜੀ ਇਹ 50 ਰੁਪਏ ਡੱਬੀ ਤੁਹਾਨੂੰ ਮਿਲੂ 50 ਰੁਪਏ ਡੱਬੀ ਠੀਕ ਹੈ ਠੀਕ ਹੈ ਕਿੰਗ ਕੰਗ ਭਾਜੀ ਕਾਫੀ ਫੇਮਸ ਕਿੰਗ ਕੰਗ ਦਾ ਜਾਨ ਹਾਂ ਭਾਜੀ ਆ ਇਹ ਤੁਹਾਨੂੰ ਮਿਲੂ 80 ਰੁਪਏ ਡੱਬੀ ਜੀ 10 ਪੀਸਾਂ ਦੀ ਠੀਕ ਹੈ 60 ਰੁਪਏ ਦਾ ਪੀਸ ठीक
ਠੀਕ ਹੈ ਤੇ ਹੋਰ ਕੋਈ ਡਿਫਰੈਂਟ ਆਈਟਮ ਕੋਈ ਨਵੀਂ ਆਈ ਹੋਵੇ ਇਸ ਵਾਰ ਇਸ ਵਾਰ ਇਹ ਵੀ ਹੈਲੀਕਾਪਟਰ ਆਏ ਹੈ ਹੈਲੀਕਾਪਟਰ ਹਾਂ ਭਾਜੀ ਇਹ ਸੁਣਨ ਚ ਆਇਆ ਮੈਨੂੰ ਹਾਂਜੀ ਇਹ ਕੀ ਹੈ ਇਹ ਬੱਚਿਆਂ ਲਈ ਆਈਟਮ ਆ ਇਹ ਅੱਗੇ ਉੱਡਦੇ ਆ ਇਹ ਉੱਡਨੇ ਆ ਜੀ ਹੈਲੀਕਾਪਟਰ ਸ਼ਾਟ ਹਾਂਜੀ 200 ਰੁਪਏ ਡੱਬਾ ਜੀ 200 ਰੁਪਏ ਦਾ ਡੱਬਾ ਤੇ ਚਰਕਰੀਆਂ ਦਾ ਵੀ ਜਾਂਦੇ ਜਾਂਦੇ ਇੱਕ ਰੇਟ ਦੱਸ ਦਿਓ ਇਹ ਸਸਤੀ ਆਇਆ ਨਹੀਂ ਆਈਟਮ ਜੀ ਇਹ हाँ कोई गल नहीं रेट अंदाजा दस दो कि चीज है की नहीं है आले 70 रुपए की डब्बी पैनी जी है ठीक है जी ये 150 रुपए दी ये 200 रुपए दी ठीक है भाजी ते अपना सारे आलू बम एक ओ सारे हो गए है ना ये सारे ਸਾਡੇ ਬੰਬ ਹੋ ਗਏ ਜੀ ਧਾਕਿਆ ਤੇ 10 ਗੁਣਾ ਜਾਂ 20 ਗੁਣਾ ਰੇਟ ਕਿਉਂ ਜ਼ਿਆਦਾ ਹੁੰਦਾ ਆ ਦੇਖੋ ਜੀ ਉਹ ਇਸ ਕਰਕੇ ਜ਼ਿਆਦਾ ਅਸੀਂ ਤਾਂ ਖੁਦ ਜਾਣੇ ਰੇਟ ਇੰਨਾ ਜ਼ਿਆਦਾ ਨਾ ਹੋਵੇ ਬਟ ਸਾਡੇ ਇੰਡੀਅਨ ਸਾਰਿਆਂ ਦੀ ਇੱਕ ਮੈਂਟੈਲਿਟੀ ਬਣ ਗਈ ਹੈ ਕਿ ਲੈਸ ਮਿਲੂਗੀ ਤਾਂ ਸਸਤਾ ਫੋਰ ਐਗਜ਼ਾਮਪਲ ਅਸੀਂ ਪੋਲੋ ਸ਼ੋਰੂਮ ਰੈਂਗਲਰ ਸ਼ੋਰੂਮ ਲਵਾਈ ਤੇ ਜਾਂਦੇ ਆ 3500 ਰੁਪਏ ਦੀ ਜੀਨ ਇੱਕ ਨਾ ਲਵਾਂਗੇ ਨਹੀਂ ਲਵਾਂਗੇ ਹਾਂ ਇੱਕ ਨਾ ਇੱਕ ਫ੍ਰੀ ਮਿਲੂਗੀ ਤੇ ਅਸੀਂ ਦੋ ਜੀਆਂ ਵੀ ਚਾਰ ਚੱਕ ਲਾਂਗੇ ਇਹਦੇ ਸ਼ਰਟਸ ਆ ਤੇ ਹੋਰ ਕੋਈ ਚੀਜ਼ ਦੇਖ ਰਹੇ ਆ ਹਾਂਜੀ ਹਾਂਜੀ ਇਹ ਕੰਪਨੀ ਪਹਿਲਾਂ 1700 ਦੀ ਲਾ ਦੇਵੇ ਤੇ ਅਸੀਂ ਕਹਿਣਾ ਨਹੀਂ ਇਹ ਤਾਂ ਹੋਰ ਲੈਸ ਹੈ ਕਿ ਸਾਡੇ ਦਿਮਾਗ 'ਚ ਉਹਨਾਂ ਨੇ ਬ੍ਰਿਟਿਸ਼ ਮੀਡੀਆ ਨੇ ਇੱਕ ਦਿਮਾਗ 'ਚ ਬਿਠਾ ਦਿੱਤੀ ਕਿ ਜਿਹੜਾ ਲੈਸ ਆ ਉਹ ਸਹੀ ਮਿਲਦਾ ਸਮਾਨ ਸਸਤਾ ਤੇ ਉਹਦੇ ਕਰਕੇ ਉਹ ਸਾਰੇ ਕਸਟਮਰ ਨੂੰ ਪਟਾਕਿਆਂ ਵੱਲ ਨੂੰ ਵੀ ਹੋ ਗਏ ਆ ਹਰੇ ਹੋਰ ਚੀਜ਼ ਤੇ ਵੀ ਮੰਗਦੇ ਡਿਮਾਂਡ ਹਾਂਜੀ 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 ਲੈਸ ਮੰਗਦੇ ਇੰਡੀਅਨ ਸਾਰੇ ਇਸ ਕਰਕੇ ਅਸੀਂ ਆਪ ਕਹਿੰਦੇ ਕਿ ਘੱਟ ਹੋਵੇ ਤਾਂ ਕਿ ਉਹ 'ਚ ਬਾਰਗੇਨਿੰਗ ਘੱਟ ਹੁੰਦੀ ਹੈ ਅਗਲਾ ਆਇਆ ਜੋ ਡੱਬੀ ਤੇ 100 ਰੁਪਏ ਜਿਹੜਾ 100 ਦੀ ਲਾਓ ਕੰਮ ਖਤਮ ਬਟ ਸਾਨੂੰ ਇਹ ਲੈਸ ਵਾਲੇ ਚੱਕਰ ਦੇ ਉੱਪਰ ਥੱਲੇ ਕਰਕੇ ਹਾਂ ਬੜੀ ਪ੍ਰੋਬਲਮ ਆਉਂਦੀ ਹੈ ਪਰ ਸਾਡਾ ਰੇਟ ਹੀ ਪਹਿਲਾਂ ਹੀ ਹੋਲਸੇਲ ਕਸਟਮਰ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇਹਨਾਂ ਦਾ ਸਾਡੇ ਕਸਟਮਰ ਹਰ ਵਾਰੀ ਰਿਪੀਟ ਆਉਂਦੇ ਆ ਅਸੀਂ ਨਹੀਂ ਵੀ ਲਾਈਏ ਸਾਨੂੰ ਕਸਟਮਰ ਸਾਡੇ ਘਰ ਆ ਜਾਂਦੇ ਬਈ ਨਹੀਂ ਦੁਕਾਨ ਖੋਲੋ ਦੁਕਾਨ ਖੋਲੋ ਤੁਸੀਂ ਇੱਧਰ ਆਓ ਇਹੀ ਕੁਐਸਚਨ ਨਾ ਮੇਰੇ ਮਨ 'ਚ ਸੀ ਮੈਨੂੰ 100% ਯਕੀਨ ਸੀ ਕਿ ਮੈਨੂੰ ਇਹਦਾ ਆਨਸਰ ਨਹੀਂ ਮਿਲਣਾ ਤੇ ਸ਼ੁਕਰ ਹੈ ਤੁਹਾਡੇ ਤੋਂ ਮਿਲ ਗਿਆ ਅਸੀਂ ਚਾਹੁੰਦੇ ਹਾਂ ਅਸੀਂ ਆਪ ਸਰਕਾਰ ਨੂੰ ਚਾਹੁੰਦੇ ਹਾਂ ਕਿ ਥੋੜਾ ਜਿਹਾ ਘਟਾਵੇ ਰੇਟ ਪੇਂਟ ਘਟਾਵੇ ਤਾਂ ਕਿ ਕਸਟਮਰ ਨੂੰ ਵੀ ਪਤਾ ਲੱਗੇ ਕਿ ਸਸਤੇ ਆ ਪਟਾਕੇ ਸਸਤੇ ਆ ਤਾਂ ਵੀ ਆਮ ਬੰਦਾ 100 ਰੁਪਏ 'ਚ ਲੈ ਕੇ ਆਪਣੀ ਖੁਸ਼ੀ ਜ਼ਾਹਿਰ ਕਰ ਸਕਦਾ ਠੀਕ ਹੈ ਕਿਉਂਕਿ ਜੇ ਛੋਟੇ ਬੰਦੇ ਨੇ ਖੁਸ਼ੀ ਜ਼ਾਹਿਰ ਕੀਤੀ ਤਾਂ ਜ਼ਿਆਦਾ ਵਧੀਆ ਵੱਡਿਆਂ ਨੇ ਤਾਂ ਕਰ ਹੀ ਲੈਣੀ ਉਹਨਾਂ ਨੂੰ ਭਾਵੇਂ 200 ਦਾ ਹੋ ਜਾਵੇ ਕੋਈ ਫਰਕ ਨਹੀਂ ਕੋਈ ਫਰਕ ਜੇ ਕੋਈ ਰਿਕਸ਼ੇ ਰੇਡੀ ਵਾਲਾ 100 ਰੁਪਏ ਦਾ ਵੀ ਵਿੱਚ ਖੁਸ਼ ਹੋ ਜਾਊਗਾ ਤੇ ਅਸੀਂ ਕਹਾਂਗੇ ਤਾਂ ਸਾਡੀ ਸਹੀ ਸਰਕਾਰ ਨੇ ਕੰਮ ਕੀਤਾ ਚਾਹੇ ਸਰਕਾਰ ਸੈਂਟਰ ਦੀ ਹੈ ਚਾਹੇ ਪੰਜਾਬ ਸਰਕਾਰ ਜਿਹੜੀ ਵੀ ਹੋਵੇ ਉਹ ਇਸ ਵੱਲ ਧਿਆਨ ਜ਼ਰੂਰ ਦੇਵੇ ਹਾਂ ਰੇਟ ਜਿਹੜੇ ਆ ਫਿਕਸ ਹੋਣ ਤੇ ਘੱਟ ਹੋਣ ਕੰਟਰੋਲ ਹੋਵੇ ਹੁਣ ਜਿੱਦਾਂ ਆਹੀ ਡੱਬੀ ਹੈ ਜੀ 200 ਲਿਖਿਆ ਹੋਇਆ ਜੇ ਪਹਿਲਾਂ ਉੱਤੇ 30 ਲਿਖਿਆ ਹੋਵੇ ਨਾ ਤਾਂ ਤੁਸੀਂ ਵੇਚਣੀ ਤਾਂ 20 ਰੁਪਏ ਦੀ ਹੀ ਆ ਉਹਦਾ ਵੀ ਤਾਂ ਉਹ ਅਸੀਂ ਵੀ 6 ਚੱਕ ਲੈਣੇ ਡੱਬੇ ਕਸਟਮਰ ਨੇ ਵੀ ਕਹਿਣਾ ਅਸੀਂ ਠੀਕ ਆ ਚੱਕ ਲਓ 5 ਚੱਕ ਲਓ 6 ਚੱਕ ਲਓ ਇਹੀ ਹੈ ਕਸਟਮਰ ਤੇ ਵੀ ਫੇਟ ਹੁੰਦਾ ਇਹ ਸਰਕਾਰ ਨੂੰ ਉਹਦਾ ਧਿਆਨ ਦੇਣੀ ਜ਼ਰੂਰ ਹੈ ਚਲੋ ਦੇਖੋ ਸਰਕਾਰ ਕਰਦੀ ਤਾਂ ਬਈ ਕੁਝ ਦੇਖੋ ਠੀਕ ਹੈ ਭਾਈ ਸ਼ੁਭ ਨਾਮ ਮੇਰਾ ਆਸ਼ੀਸ਼ ਆਸ਼ੀਸ਼ ਭਾਈ ਨੇ ਦੱਸਿਆ ਆਸ਼ੀਸ਼ ਭਾਈ ਪ੍ਰੋਪਰ ਮੈਂਸ਼ਨ ਕਰੋ ਦੁਕਾਨ ਕਿੱਥੇ ਹੈ ਤੇ ਸਾਡੀ ਦੁਕਾਨ ਹੈਗੀ ਦੁਸ਼ਹਿਰਾ ਗਰਾਉਂਡ ਪੱਕੀ ਦੁਕਾਨ ਹੈ ਇੱਥੇ ਸਾਡੀ ਹਰ ਵਾਰੀ ਹੁੰਦੀ ਆ ਠੀਕ ਹੈ ਤੇ ਸ਼ਨੀ ਦੇਵ ਜੀ ਦਾ ਮੰਦਿਰ ਹੈਗਾ ਵਾ ਉਹਦੇ ਬਿਲਕੁਲ ਬਗਲ ਦੇ ਵੀ ਸਾਡੀ ਨਾਲ ਦੀ ਦੁਕਾਨ ਹੈ ਤੇ ਕਿਸ ਨਾਮ ਤੇ ਜੇ ਆਪਾਂ ਲੱਭਣਾ ਹੋਵੇ ਤਾਂ ਜੈਨ ਸਾਹਿਬ ਜੈਨ ਸਾਹਿਬ ਦੇ ਨਾਮ ਤੇ ਤੁਹਾਨੂੰ ਸਾਰੇ ਪਛਾਣ ਹੋਣੀ ਹੈ ਇਹਨਾਂ ਦੀ ਪੁਰਾਣੇ ਬੰਦੇ ਆ ਸ਼ਹਿਰ ਬਾਪੋ ਸਾਰਾ ਇਹਨਾਂ ਦਾ ਠੀਕ ਹੈ ਜੀ ਤੁਹਾਨੂੰ ਆਪ ਹੀ ਲੱਭ ਲੈਣੇ ਹੈ ਹਾਂ ਜੈਨ ਸਾਹਿਬ ਦੀ ਸ਼ੋਪ ਹੈ ਰਾਵਣ ਦੇ ਨਾਮ ਤੋਂ ਮਸ਼ਹੂਰ ਨੇ ਹੁਸ਼ਿਆਰਪੁਰ ਦੇ ਵਿੱਚ ਠੀਕ ਹੈ ਜੀ ਤੇ ਜ਼ਰੂਰ ਵਿਜ਼ਿਟ ਕਰੋ ਤੇ ਮੈਂ ਭਾਜੀ ਹੋਰਾਂ ਦਾ ਬਹੁਤ ਧੰਨਵਾਦ ਕਰਦਾ ਥੈਂਕ ਯੂ ਜੈਨ ਸਾਹਿਬ ਜਿਨ੍ਹਾਂ ਨੇ ਸਾਨੂੰ ਬਲੌਗ ਬਣਾਉਣ ਦਾ ਵੀਡੀਓ ਬਣਾਉਣ ਦਾ ਵੀ ਮੌਕਾ ਦਿੱਤਾ ਟਾਈਮ ਕੱਢ ਕੇ ਤੇ ਥੈਂਕ ਯੂ ਸਰ ਠੀਕ ਹੈ ਜੀ ਮਿਲਦੇ ਆ ਨਵੇਂ ਬਲੌਗ 'ਚ ਬਾਏ ਜੀ।